क्या बात है, बहुत सोहना लगता है, पग बन के बहुत सोहना लग रहा। हाँ। मैं ਉਹ ਪੁੱਛਦਾ ਸੀ ਬਲੌਗਰ ਨੂੰ ਵੀ ਤੂੰ ਆਪੀ ਬੰਨੀ ਹੈ ਕਿ ਕਿਸੇ ਨੇ ਬੰਨੀ ਹੈ? ਤੈਨੂੰ ਬਿਆਨ ਤੇ ਪਣੀ ਸੋਹਣੀ ਲੱਗਦੀ ਹੈ ਭਰਾ। ਹਾਂ ਜੀ ਬਾਈ ਜੀ, ਪਛਾਣ ਰਹੇ ਹੋ ਮੈਨੂੰ? ਮੁੰਡੇ ਦੇਖੇ ਦੇਖੇ ਨਹੀਂ ਲੱਗਦੇ, ਦੇਖੇ ਦੇਖੇ ਨਹੀਂ ਲੱਗਦੇ ਸੀ। ਬਲਾ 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 ਕਿੱਡੀ ਵੱਡੀ ਚੀਜ਼। गुड मॉर्निंग जी सारे, तो सत श्रीकाल मित्रा प्यारों, तो स्वागत है एक बार फिर तो नवे नवेले ब्लॉग च। तो अपने पिंड लग्या हुआ दस्तार सजाओ कैंप, तो अज उत्थे जावांगे मैं ते सीर, कोशिश करांगे असी भी पग बन के जाइए। तो मैं अज तक कदे पग नहीं बन्नी जिंदगी च, पहली बारी पग बनन दी ट्राई करूँ अज, तो दिखावांगे उत्थे सानू गुरु घर चो सीन सारे। तो उस तो पहला रोज़मर्रा की जिंदगी जो भी काम होंगे नाल नाल थोनों एक दो वो भी दिखा जाएंगे। तो हूँ मैं इतने जिम की ड्यूटी चल रही थी, जिम चो उठ गया एक सीन लैन लई, इतने थोड़ा मैं सोचा ब्लॉग की शुरुआत कर लईए, तो बाकी तो फिर बनता रहा है। तो उत्थे कीर्तन बिठा के आया, तो हूँ आप चलते हैं जिम वापस। आयो तो एक गल और वीर बन के वीडियो लाइक जरूर कर दिया करो यार, तो मोटिवेट हो जाता है बंदा, तो नाले थोड़ा वीडियो रीच फट जाता है, चार व्यू कोई गरीब नूं वध आ जांदे मेरे वर्गे नूं। ओ तुरपा भरावा तुरपा, ते ए रहा जी अपना इधर मेन रोड बठिंडे वाला सामने, ते सामने अपना लेक मतलब छप्पड़, ते इधर दास आप वीडियो बनाते हुए। लो जी आ गए जिम वापस, आप करती हैं चले गए जिम बधाउण ही लग्या पिया सीगा बई अपना, कर लिया वापसी जिम तो घरां नूं। ते एक गल होर वीर बन के वीडियो नूं लाइक जरूर कर दिया करो, जे वधिया लगदी हुंदी तां कमेंट करके भी दस दिया करो। लो जी आ गए आपां वापस, ते इत्थे बैठे अपने गभरू लाडी अमन ते अपना भरा मनप्रीत, ते चल तुसीं दस तां वधिया। ते इहनां नूं इक सलाह दे दिंदे आ, इह तुहानूं अगे सलाह दे देणगे। इत्थे बैठे आ वेले, हले तक कोई काम भी नहीं हैगा ना, ते यूक्रेन चले जाओ लाओ सेवा, सेवा मिल जाती है उत्थों दी तां। क्यों लाडी बह जा थले, कोई ना आराम नाल बह जा, कंफर्टेबल हो गए ते मिलो, वीजा वूजा सब कुछ ओके आ। यूक्रेन एंबेसी वालों जी मैसेज आया फेसबुक ते, जे कोई भी बंदा उत्थे जाके उहनां दी मदद करना चाहुंदा किसी भी तरह दी, अच्छा ते ओह फ्री वीजा अप्लाई कर रहे ने, उस देश दी कोई शर्त नहीं, कोई शर्त नहीं। एंबेसी नूं फोन करना है ते यूक्रेन ਕੋਲਗੇਟ ਸਵੇਰੇ ਸਵੇਰੇ ਹੀ ਪਤਾ ਕਹਿੰਦਾ ਵੀ ਮੱਝਾਂ ਵਾਸਤੇ ਤੁਸੀਂ ਕਿਹੜਾ ਟੂਟਪੇਸਟ ਵਰਤਦੇ ਹੋ? ਕੋਲਗੇਟ ਵੀਰੇ ਹਰਬਲ, ਸਾਡੀਆਂ ਮੱਝਾਂ ਦੇ ਦੰਦ ਥੋੜੇ ਖਰਾਬ ਆ, ਫਿਰ ਉਹੀ ਵਰਤਿਆ ਕਰਕੇ ਅਸੀਂ ਵੀ ਨਹੀਂ, ਕੋਲਗੇਟ ਹਰਬਲ ਲਿਆਓ ਵੀਰੇ, ਹਰਬਲ ਵਧੀਆ ਚੀਜ਼ ਹੈਗੀ। ਹਾਂ ਅਸੀਂ ਉਹੀ ਵਰਤਦੇ ਹਾਂ, ਅਸੀਂ ਆਪ ਵੀ ਉਹੀ ਮੱਝਾਂ ਨੂੰ ਪਾਉਂਦੇ ਹਾਂ, ਕੋਈ ਫਰਕ ਨਹੀਂ ਰੱਖਦੇ ਅਸੀਂ ਮੱਝਾਂ 'ਚ ਅਤੇ ਆਪਸ 'ਚ। ਬਾਪੂ ਕਹਿੰਦਾ ਜੀ ਜਾਣਾ ਨਹੀਂ ਜਾਂਦਾ ਨਹੀਂ ਨਾ, ਕੁੱਤਾ ਕਿਵੇਂ ਹੋ ਗਿਆ ਜੀ? ਆਓ ਆਓ ਆਓ, ਕੁੱਤੇ ਦਿਖਾਵਾਂ ਤੁਹਾਨੂੰ, ਆ ਜਾ, ਦੋ ਕੁੱਤੇ ਆ ਜਾ, ਪੱਛੇ ਪੱਛੇ ਬਠਿੰਡਾ ਤੂੰ ਇਸੇ ਪੈਦਲ ਹੀ ਜਾਓਗੇ ਆਪ ਤਾਰੇ ਉਠਾਤੇ ਹੋਏ? ਇਹ ਬਾਈ ਅੱਗੇ ਅੱਗੇ ਜਾਂਦੇ ਆ, ਇਹ ਦੇਖੋ ਕਿੰਨਾ ਉੱਚਾ ਮਾਰ, ਇੱਦਾਂ ਪਹਿਲੀ ਵਾਰੀ ਦੇਖਿਆ ਜ਼ਿੰਦਗੀ 'ਚ ਐਡਾ ਉੱਚਾ ਸਿਸਟਮ ਸੜਕ 'ਤੇ ਜਾਂਦਾ ਇਹ, ਮਤਲਬ ਜਿਹੜਾ ਟਾਇਰਾਂ ਵਾਲੇ ਵਹੀਕਲ 'ਤੇ ਜਾਂਦਾ ਆ, ਅਤੇ ਉਹ ਅੱਗੇ ਅੱਗੇ ਜਿਹੜੇ ਬੰਦੇ ਜਾ ਰਹੇ ਨੇਗੇ ਅਤੇ ਉਹ ਤਾਰਾਂ ਉੱਚੀਆਂ ਚੱਕਦੇ ਹੈਗੇ ਜਿੱਥੇ ਕਿਤੇ ਵੀ ਲੱਗਦਾ ਆ। ਤਾਂ ਇੱਕ ਪਹਿਲਵਾਨ ਪਿੱਛੇ ਦਾ, ਉਹ ਠੀਕ ਹੋ, ਕਹਾਂ 'ਤੇ ਆਏ ਹੋ? ਦਿੱਲੀ 'ਤੇ, ਇਸੇ ਪੈਦਲ ਹੀ ਆਏ ਹੋ? ਇੱਕ ਦਿੱਲੀ ਤੋਂ ਆਏ ਆ, ਜਿੱਥੋਂ ਜਿੱਥੋਂ ਉਹ ਇਹ ਪ੍ਰਗਟ ਕਾ, ਉਹ ਤੈਨੂੰ ਡਿੱਕੀ ਜਾਂਦਾ, ਤੂੰ ਵਗ ਜਾ ਉੱਥੇ ਤੋਤੀ, ਇਹ ਘਰ ਦੀਆਂ ਗੱਲਾਂ ਬਾਤਾਂ ਵੀ ਸਾਡੀਆਂ ਕੰਮ ਦੀਆਂ ਨਾਲ ਨਾਲ ਚੱਲੀਆਂ, ਤੈਨੂੰ ਉੱਥੇ ਡਿੱਕੀ ਜਾਂਦਾ, ਉਹ ਆਪਣੇ ਨੇ ਕਿਹਾਗਾ ਪ੍ਰਗਟ ਤੂੰ ਵਗ ਜਾ ਉੱਧਰ। ਅਤੇ ਆਹ ਕੁਛ ਸਿਸਟਮ ਆ ਇਹਦਾ, ਰਿਫਾਇਨਰੀ 'ਚ ਜਾਊਗਾ,
बठिंडे दिल्ली तू चलिया ढोली लै ला उन्हें तो देखो जी उन्होंने तारा चक्या हुई उपर तारा चक के लगाते पैदल जा रहे बेचारे नाल काम कार आले बंदे आह कुछ सिस्टम है रविंदरी जी आने वाला इधर अपना यह बठिंडे वाला रोड ते मेरा पिंड ते मेरे पिंड दा छप्पड़ ते लाडी वाई ते काला पहलवान ढोली लहा लो तू मेरी गल नहीं सुनी जो उपर रखा हुआ सिस्टम पहली बार देखा इना उच्चा बड़ा ढोल जा धरती च नप लेना तेल वाधू रहना पिंड सौ पचास गड्डी पवा लेंदे दो चार घर की सरना सी मतलब कमाइना कमूना काला पहलवान अपने विचार दे रहा भी आप लहा लेंगे इतने सिस्टम ही बाकी बने रहो ब्लॉग के नाल एंड तक जरूर देखो तो वीडियो लाइक करना भुलिया ना करो वीर बन के साउंड चेक कर लिया ओके हाँ काला पहलवान बई थोड़े चंद लेना बोलन जा रहा जेडे बई आ जा रहे नाल दिहाड़ीदार बंदे बेचारे मजदूरी करते पैदल तुरे जा रहे हैं सरकार तो पिलछना तनखाह लैंदे आ कदे ग्राउंड वाले बारे सोचा इन्होंने ਯੂਕਰੇਨ ਯੂਕਰੇਨ ਬਾਈ ਜਾਣ ਨੂੰ ਬਿਲਕੁਲ ਤਿਆਰ ਆ ਮਾੜੇ ਦੀ ਮਦਦ ਕਰ ਲਈ ਲੜਾਈ ਨੂੰ ਹੈ ਲੜਾਈ ਨੂੰ ਹਾਂ ਬਿਲਕੁਲ ਠੀਕ ਆ ਮਦਦ ਕਰੇਗਾ ਪੂਰੀ ਮਦਦ ਕਰੂੰ ਯਾਰ ਗੋਲੀ ਬਲੂਚ ਚੱਕ ਕੇ ਲੜਾਂਗੇ ਆਪਾਂ ਇੱਕ ਤਾਣ ਕੇ ਤੇ ਇਧਰੋਂ ਆ ਬਾਈ ਵੀ ਮੱਲਾ ਤਿਆਰ ਆ ਲੋਈ ਜੀ ਥੱਲੇ ਕਰੀ ਜਾਂਦਾ ਕਹਿੰਦਾ ਮੈਂ ਵੀ ਜਾਊਂਗਾ ਸੈੱਟ ਹੋ ਜਾ ਕਹਿੰਦਾ ਵੱਡੇ ਭਾਈ ਨਾਲ ਜਾਣੀ ਪੂਗਾ ਸਾਨੂੰ ਜਾਣਾ ਪੂਗਾ ਨਹੀਂ ਆਪਾਂ ਤੈਨੂੰ ਮੈਂ ਸਪਾ ਮਾਰੂ ਛਪਣਾ ਲਿਆ ਜੀ ਮੁਲਕ ਰਿਆ ਹਿੰਦੁਸਤਾਨ ਦਾ ਗੱਲ ਕਰਕੇ ਤੇ ਫੇਰ ਵੀ ਯਾਰ ਜੇ ਮਾੜੇ ਤੇ ਧੱਕਾ ਕਰਦਾ ਤਾਂ ਫੇਰ ਲਿਆ ਜੀ ਕੋਈ ਨਹੀਂ ਸਹੀ ਗੱਲ ਹੈ ਬਾਈ ਹਨਾ ਜੇ ਨਰਮੋ ਬੋਲ ਤੇ ਧੱਕਾ ਕਰ ਰਿਹਾ ਫੇਰ ਠੀਕ ਹੈ ਤੇ ਬਾਈ ਸਾਡੇ ਕਾਲੇ ਭਲਵਾਨ ਦੀ ਟਿਕਟ ਕਰਾ ਦਿਓ ਕਰਾ ਦਿਓ ਠੀਕ ਹੈ ਪਾਸਪੋਰਟ ਵੀ ਦਵਾ ਦਿਓ ਇੱਕ ਦਿਨ ਚ ਹੀ ਦੇ ਦੇਣਗੇ ਪਾਸਪੋਰਟ ਤਾਂ ਹਾਂ ਅਰਜੈਂਟਲੀ ਕੀ ਬਾਤ ਹੈ ਠੀਕ ਹੈ ਤੇਰੇ ਕੋਲ ਤਾਂ ਹੈਗਾ ਹਾਂ ਜੀ ਮੈਂ ਤਾਂ ਫਿਰ ਨਾਲ ਹੀ ਵਗ ਜੂਦੇ ਇੱਕ ਨਾਲ ਇੱਕ ਫ੍ਰੀ ਇੱਕ ਨਾਲ ਇੱਕ ਫ੍ਰੀ ਸਭ ਨਾਲ ਹੀ ਗੱਲ ਹੋ ਜੂਦੀ ਠੀਕ ਹੈ ਜੀ ਟਿਕਟਾਂ ਦੋ ਕਰਾ ਦਿਓ ਸਾਨੂੰ ਦੋਨਾਂ ਨੂੰ ਭੇਜ ਦੇਣਗੇ ਠੀਕ ਹੈ ਜੀ ਜੇ ਉੱਥੇ ਕਰੇਨਾ ਕਰੂਨਾ ਸੀ ਕਰੇਨਾ ਕਰੂਨਾ ਨੂੰ ਚਾਚੇ ਚੱਕ ਪਰੇ ਮਾਰਾਂਗਾ ਉਹਨਾਂ ਦੇ ਟੈਂਕ ਯਾਰ ਠੀਕ ਹੈ ਬਾਈ ਉਹ ਯਾਰ ਪਹਿਲਵਾਨ ਬੰਦਾ ਦਾ ਹੱਥ ਨਾਲ ਜਾ ਕੇ ਪਰੇ ਧਰਦੇ ਤੂੰ ਕਰੇਨਾ ਦੀ ਗੱਲ ਕਿਹੜੀ ਕਰੀਨਾ ਯਾਰ ਵੀ ਕਈ ਵਾਰੀ ਤਕਨੀਕੀ ਸੌਦਾ ਵੀ ਚਲਾਉਣਾ ਤਾਂ ਉਹ ਵੀ ਸਾਨੂੰ ਆਉਂਦਾ ਠੀਕ ਹੈ ਬਾਈ ਪ੍ਰੈਸ਼ਰ ਵਾਲੀ ਚੀਜ਼ ਉਹ ਇਸ ਤੇ ਲਾ ਲਾ ਹਾਂ ਇਹ ਬਾਕੀ ਦੋਨੇ ਬੰਦੇ ਚਲਾਉਂਦੇ ਇਹੋ ਜਿਹੇ ਸੰਦ ਇਹ ਤਾਂ ਕਹਿ ਰਹੇ ਨੇ ਇਹ चल पे असी नहा के गुरु घर नूं काम धंधे छोटे मोटे नबेड़ के ते पक्कां असी नाल चक ले आ ते उत्थे जा के बन्नां किते दिखावांगे तुहानूं सारे सीन ते वीडियो दे नाल जुड़े रहो लो जी पहुंच गए गुरु घर आपां ते पहलां बाबे नूं मत्था टेक लईए तूं कितना कलर बनेगा सारी संगत दस्तार सजाउण इधर मेरे वीर सत श्रीकाल वीर जी इधर दे रहे सिखलाई मेरे वीर सारे लड़च जो पाले एवं लड़च ऐ नहीं भी कढ के फिर पाले होने सारे लड़च मारना पिछे था ठीक है ठीक है कर लो पौनिया सारे जने सही जे ढंग नाल बैठो मड़ा आऊं अच्छा भाई जी तुसी आउने इत्थे सिखलाई देण हां जी हां जी किन्ने टाइम तो निभा रहे हो ये सेवा ये अपना होया जी कैंप शुरू 26 तारीख तो 26 तारीख तो इत्थे हां जी मतलब तुसी हरेक गुरु घर जांदे रहने पिंड पिंड जां कोई बुलाए तो आउंदे हो तुसी हां जी हां जी बुलाए तो हां जी
ਠੀਕ ਹੈ ਜੀ ਸਕੂਲਾਂ ਕਾਲਜਾਂ ਚ ਵੀ ਲਾਈ ਦੇਣੇ ਜੀ ਕੈਂਪ ਅੱਛਾ ਜਿਹੜੀ ਤੁਸੀਂ ਪੱਗ ਬੰਨੀ ਆ ਇਹ ਹਾਂਜੀ ਇਹ ਮੈਂ ਪਹਿਲਾਂ ਇਹ ਪੁੱਛਣੇ ਵੀ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਜਿਹੜੀ ਆਪਾਂ ਪੱਗ ਬੰਨਦੇ ਆ ਆਪਾਂ ਦਸਤਾਰਾਂ ਦਾ ਸਟਾਈਲ ਤਾਂ ਜੀ ਲਗਭਗ ਮੈਂ 51 ਤਰ੍ਹਾਂ ਦੀ ਸਜਾ ਲੈਣਾ ਜੀ 51 ਤਰ੍ਹਾਂ ਦੇ ਹਾਂਜੀ ਹਾਂਜੀ ਸਰ ਤੇ ਇਹਨੂੰ ਅੰਮ੍ਰਿਤਸਰੀ ਦਸਤਾਰ ਕਹਿੰਦੇ ਆ ਜਿਹੜੀ ਤੁਸੀਂ ਸਜਾਈ ਹੋਈ ਆ ਹਾਂਜੀ ਠੀਕ ਹੈ ਜੀ ਤੇ ਜਿਹੜੇ ਇਹਨਾਂ ਦੇ ਇਹ ਸਜਾ ਰਹੇ ਉਹ ਸੇਮ ਹੀ ਆ ਜਾਂ ਹਾਂਜੀ ਹਾਂਜੀ ਸੇਮ ਹੀ ਆ ਸੇਮ ਹੀ ਆ ਠੀਕ ਹੈ ਜੀ ਸਰ ਸਤਿ ਸ਼੍ਰੀ ਅਕਾਲ ਜੀ ਸਿਕੰਦਰ ਸਿੰਘ ਖਾਲਸਾ ਜੀ ਵਿਰਾਜਮਾਨ ਨੇ ਇੱਥੇ ਸਾਡੇ ਨਾਲ ਤੇ ਜਿਹੜੇ ਸਿੰਘ ਸੱਜ ਚੁੱਕੇ ਨੇ ਹੁਣ ਪਹਿਲਾਂ ਬਾਈ ਮੋਨੇ ਹੁੰਦੇ ਸੀਗੇ ਹਾਂਜੀ ਬਲਕਰਨ ਸਿੰਘ ਜੀ ਕਿੰਨੇ ਦਿਨ ਹੋ ਗਏ ਆਪਾਂ ਨੂੰ ਆਪਾਂ ਨੂੰ ਰੋਜ਼ ਆਉਂਦੇ ਆ ਜੀ ਡੇਲੀ ਡੇਲੀ ਆਉਂਦੇ ਹੋ ਮਤਲਬ ਜਿੱਦਾਂ ਤੋਂ ਕੈਂਪ ਚੱਲੇ ਆਪਣਾ ਠੀਕ ਹੈ ਜੀ ਤੇ ਆਇਆ ਕੋਈ ਬਲ ਹਾਂਜੀ ਕਿਉਂ ਬਹੁਤ ਹੱਥ ਟੇਕ ਗਿਆ ਹੁਣ ਠੀਕ ਹੈ ਚਲੋ ਵਧੀਆ ਸੋਹਣੇ ਵੀ ਲੱਗਦੇ ਆ ਜਿੱਦਾਂ ਆਪਣਾ ਉਦਾਂ ਪੀਰਖਾਨੇ ਵਾਲੇ ਬਲੌਗ 'ਚ ਦੇਖਿਆ ਸੀ ਹੈ ਨਾ ਉਹਦੇ ਵੀ ਸੋਹਣੀ ਲੱਗ ਰਹੀ ਦਸਤਾਰ ਬੰਨੀ ਹੋਈ ਚਲੋ ਵਧੀਆ ਸੋਹਣੀ ਗੱਲ ਆ ਹਾਂਜੀ ਹਾਂਜੀ ਰੋਜ਼ ਡੇਲੀ ਦੋ ਵਾਰੀ ਘਰੇ ਬੰਨਿਆ ਕਰਾਂਗੇ ਤਾਂ ਫੇਰ ਹੀ ਆ ਠੀਕ ਆ ਪ੍ਰੈਕਟਿਸ ਨਾਲ ਹੀ ਹੋਊ ਸਾਰੀ ਰੋਜ਼ ਬੰਨਦੇ ਰਹਾਂਗੇ ਤਾਂ ਹੌਲੀ ਹੌਲੀ ਹੱਥ ਸਾਫ਼ ਹੋ ਜੂਗਾ ਹੱਥ ਟੇਕ ਜੂਗਾ ਫਿਰ ਹਾਂਜੀ ਇਸ ਨਾਲ ਗੁਰੂ ਘਰ ਨਾਲ ਜੁੜਨਗੇ ਲੋਕ ਹਾਂਜੀ ਹਾਂਜੀ ਸਿੱਖੀ ਨਾਲ ਜੁੜਦੇ ਚਲੋ ਵਧੀਆ ਸੋਹਣੀ ਗੱਲ ਆ ਜੀ ਹਾਂਜੀ ਰੂਪ ਸਿੰਘ ਜੀ ਹਾਂਜੀ ਆ ਗਿਆ ਬਲ ਆ ਗਿਆ ਜੀ ਕਿੰਨੇ ਦਿਨ ਆਪਾਂ ਨੂੰ ਕਿੰਨੇ ਦਿਨ ਹੋ ਗਏ ਹੁੰਦੇ ਠੀਕ ਹੈ ਜੀ ਮੈਨੂੰ ਤਾਂ ਜੀ 2 ਦਿਨ ਹੋਏ ਆ ਜੀ 2 ਦਿਨ ਹੋਏ ਆ ਚਲ ਫਿਰ ਵੀ ਸਹੀ ਆ ਪਹਿਲਾਂ ਕੋਈ ਚੱਲਦਾ ਸੀ ਜਾਂ ਹੁਣ ਸਿੱਧਾ ਹਾਂ ਇੱਕ ਰੂਪ ਸਿੰਘ ਜੀ ਹੋਰ ਸੁਣਿਆ ਤੁਸੀਂ ਦੋਨੇ ਹੱਥਾਂ ਦੀ ਬੰਨ ਲੈਣੀ ਮਤਲਬ ਦੀ ਮੇਰੇ ਇੱਕ ਦੀ ਬਹੁਤ ਹੈ ਲਓ ਜੀ ਪੂਣੀ ਕਰਨੀ ਸਿਖਾਈ ਆ ਰਹੀ ਹੈ ਇੱਧਰ ਹੱਥਾਂ ਦੀ ਇੱਕੋ ਜਿਹੇ ਪਹਿਲਾਂ ਦੂਰਾ ਜਿਹੜਾ ਵੜਾ ਉਹਨੂੰ ਸਿੱਟ ਲੈਣਾ ਫਿਰ ਇੱਧਰੋਂ दस्तार किवें लग रहा वधिया जी ठीक गया हाथ हुण हांजी किन्ने दिनां तों आ रहे हो बस एक दिन ही नहीं आए जी एक दिन ही नहीं आए बाकी सारे दिन आए होगे चलो वधिया सोहणी सजाई आ ਗੁਰੂ ਨਾਲ ਜੁੜੋਗੇ ਹਾਂਜੀ ਸਰ ਸਤਿ ਸ਼੍ਰੀ ਅਕਾਲ ਜੀ ਠੀਕ ਹੋ ਜੀ ਵਧੀਆ ਜੀ ਵਧੀਆ ਆ ਰਹੇ ਹੋ ਲਗਾਤਾਰ ਕਿ ਸਾਡੇ ਵਾਂਗੂ ਅੱਜ ਹੀ ਆਏ ਹੋ ਹਾਂਜੀ ਲਗਾਤਾਰ ਹੀ ਆ ਰਹੇ ਹਾਂ ਜੀ ਠੀਕ ਹੈ ਜੀ ਤੇ ਸਾਨੂੰ ਪਹਿਲਾਂ ਵੀ ਦੱਸਿਆ ਸੀ ਨਾ ਪਰ ਧਿਆਨ 'ਚ ਨਹੀਂ ਰਹੀ ਗੱਲ ਫਿਰ ਬਲਕਰਨ ਸਿੰਘ ਨੇ ਦੱਸਿਆ ਸੀਗਾ ਤੇ ਸਾਨੂੰ ਕੱਲ੍ਹ ਯਾਦ ਦੁਬਾਰਾ ਯਾਦ ਕਰਾਇਆ ਤਾਂ ਹੀ ਅੱਜ ਅਸੀਂ ਬਸ ਆ ਗਏ ਪਹਿਲਾਂ ਜੀ ਪਿੰਡ 'ਚ ਸਾਡੀ ਲਵਾਉਣ ਦੀ ਰਹੀ ਸੀਗੀ ਜੀ ਅੱਛਾ ਉੱਥੋਂ ਬੰਦੇ ਨੇ ਜੁੜੇ ਫਿਰ ਬਾਈ ਨਾਲ ਸੰਪਰਕ ਹੋ ਗਿਆ ਸਾਡਾ ਹਾਂਜੀ ਹਾਂਜੀ ਇਹਨਾਂ ਨੇ ਫਿਰ ਮਿਹਨਤ ਕਰੀ ਠੀਕ ਹੈ ਚਲੋ ਵਧੀਆ ਸੋਹਣਾ ਕੰਮ ਹੈ ਮਿਹਰਬਾਨੀ ਜੀ ਤੇ ਇੱਧਰ ਤੁਹਾਨੂੰ ਇੱਕ ਹੋਰ ਸੱਜਣ ਦਿਖਾਉਂਦੇ ਹਾਂ ਜਿਨ੍ਹਾਂ ਨੇ ਸੋਹਣੀ ਦਸਤਾਰ ਸਜਾਈ ਆ ਆਉਂਦੇ ਹੀ ਦਰਸ਼ਨ ਕਰਵਾਏ ਸੀ ਹਾਂਜੀ ਆਪਾਂ ਕਿੰਨੇ ਦਿਨ ਤੋਂ ਆ ਰਹੇ ਹੋ ਮੇਰਾ ਪੰਜਵਾਂ ਦਿਨ ਹੈ ਜੀ ਪੰਜਵਾਂ ਦਿਨ ਆ ਤੇ ਇਸ ਤੋਂ ਪਹਿਲਾਂ ਦਸਤਾਰ ਬੰਨਦੇ ਸੀ ਤੁਸੀਂ ਹਾਂਜੀ ਬੰਨਦੇ ਸੀ ਠੀਕ ਹੈ ਸਿੰਪਲ ਬੰਨਦੇ ਸੀ ਸਿੰਪਲ ਬੰਨਦੇ ਸੀ ਮਤਲਬ ਜਿਵੇਂ ਇਹ ਸਿਖਾ ਰਹੇ ਨੇ ਹੁਣ ਹਾਂ ਜਿਵੇਂ ਸਿਖਾ ਰਹੇ ਨੇ ਆ ਸਿੱਖੀ ਜੀ ਮੈਂ ਅੰਮ੍ਰਿਤਸਰੀ ਪੱਗ ਠੀਕ ਹੈ ਅੰਮ੍ਰਿਤਸਰੀ ਇਹ ਤੁਸੀਂ ਇੱਥੇ ਇਹੀ ਸਿੱਖੀ ਆ ਜਾਂ ਮਤਲਬ ਹੋਰ ਤਰ੍ਹਾਂ ਦੀਆਂ ਵੀ ਤੁਸੀਂ ਬੰਨਣੀਆਂ ਸਿੱਖੀਆਂ ਨੇ ਬਣਾਣੀ ਪੱਗ ਸਿੱਖੀ ਹੈ ਜੀ ਬਣਾਣੀ ਹਾਂਜੀ ਠੀਕ ਹੈ ਵਧੀਆ ਸੋਹਣੀ ਜੀ ਤੇ ਮੜਾ ਘੁੰਮ ਕੇ ਦਿਖਾਇਓ ਇਸ ਸਾਈਡ ਤੋਂ ਤੁਹਾਨੂੰ ਪੇਜ ਦਿਖਾ ਦਈਏ ਆਪਾਂ ਹਾਂਜੀ ਆ ਦੇਖੋ ਜੀ ਬਹੁਤ ਸੋਹਣੀ ਸਜਾਈ ਹੋਈ ਆ ਤੇ ਇਹ ਪੰਜਵੇਂ ਦਿਨ ਮੈਂ ਬੰਨਦੀ ਜੀ ਅੱਜ ਹਾਂਜੀ ਪੰਜਵੇਂ ਦਿਨ ਅੱਜ ਤੁਹਾਨੂੰ ਠੀਕ ਹੈ ਜੀ ਬਹੁਤ ਸੋਹਣੀ ਸਜਾਈ ਹੋਈ ਆ ਇਸ ਸਜਾਉਣ ਦਾ ਮੁੰਡਾ ਬਹੁਤ ਵਧੀਆ ਸਿਖਾਉਂਦਾ ਜੀ ਹਾਂਜੀ ਹਾਂਜੀ ਸਰ ਠੀਕ ਹੈ ਜੀ ਬਹੁਤ ਸੋਹਣੀ ਗੱਲ ਹੈ ਜੀ ਇਧਰੋਂ ਨੇੜਿਓਂ ਜਮਾ ਨਹੀਂ ਫੜਨਾ ਹਮੇਸ਼ਾ ਦੂਰ ਦੂਰੋਂ ਫੜ ਕੇ ਚਾਰੇ ਅੰਗਲਾਂ ਉੱਪਰ ਇਹਨੂੰ ਉੱਪਰ ਨੂੰ ਲੈ ਜਾਓ ਆਹ ਕੋਈ ਨਾ ਇਧਰ ਬੰਨ ਇਹਨਾਂ ਨੂੰ ਖਿੱਚ ਕੇ ਖੜ ਜਾਓ ਇਹ ਲੜ ਨੂੰ ਇਹ ਵਿਛਾ ਦੇ ਆਪਾਂ ਇੱਕ ਜਗ੍ਹਾ ਨਹੀਂ ਠੀਕ ਹੈ ਉਣੀ ਦੁਬਾਰੇ ਕਰ ਬੱਲੇ ਤੂੰ ਥੋੜਾ ਰੇ ਖੜ ਜਾ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਆ ਵਧੀਆ ਜੀ ਬਹੁਤ ਵਧੀਆ ਤੁਸੀਂ ਵੀ ਸਿੱਖੇ ਕੁਛ ਕਿ ਆਪਣੀ ਉਹੀ ਚੱਲਦੀ ਆ ਪਹਿਲਾਂ ਨਹੀਂ ਦੱਸਦਾ ਪਹਿਲਾਂ ਆਪਣੇ ਵੀਰ ਪਹਿਲਾਂ ਆਏ ਸੀਗੇ ਜਦੋਂ ਉਦੋਂ ਸਿੱਖੇ ਸੀਗੇ ਅੱਛਾ ਹੁਣ ਉਹੀ ਆ ਕਿਉਂ ਟਾਈਮ ਦੀ ਕਮੀ ਥੋੜੀ ਜੀ ਠੀਕ ਹੈ ਜੀ ਹਾਂਜੀ ਦੁਕਾਨ ਫਤਿਹ ਜੀ ਦੁਕਾਨ ਚਲੋ ਵਧੀਆ ਸੋਹਣੀ ਆ ਦਸਤਾਰ ਸਜਾਈ ਤਾਂ ਹੋਈ ਆ ਨਾ ਚਲ ਵੀ ਸਾਡੇ ਵਰਗੇ ਨਾਮ ਵਰਗੇ ਨਾਲ ਤਾਂ ਅਸੀਂ ਸਜਾ ਕੇ ਰੱਖਦੇ ਹਾਂ ਸਿੰਘ ਸਜੇ ਹੋਏ ਚਲੋ ਵਧੀਆ ਲੱਗ ਰਹੇ ਮੁੰਡੇ ਨੌਜਵਾਨ ਹਾਂਜੀ ਹਾਂਜੀ ਲੋ ਜੀ ਹੁਣ ਆਪਣੀ ਵਾਰੀ ਆ ਗਈ ਬਾਈ ਤੋਂ ਥੋੜੀ ਜਿਹੀ ਲੈਣੇ ਆ ਟ੍ਰੇਨਿੰਗ ਰਹਿੰਦੇ ਸਾਫ਼ ਕਬਾਲਾਂ ਵਾਲੀ ਪਟਿਆਲਾ ਸ਼ਈਉ ਥੋੜੀ ਔਖੀ ਹੁੰਦੀ ਹੈ ਕਿ ਕਿਵੇਂ ਹੁੰਦਾ ਉਹ ਪਟਿਆਲਾ ਜਮਾ ਸੌਖੀ ਸੌਖੀ ਆ ਬਸ ਮੈਨੂੰ ਪਾਣੀ ਦਾ ਪਾਣੀ ਮਾਰ ਸੋਦਾ ਕਿਹੜੀ ਬੰਨ ਲਈ ਕਿਉਂ ਸੀਰ ਬਣ ਗਈ ਗੱਲ ਗੱਲ ਬਣ ਗਈ ਦੱਸ ਸੋਨੂੰ ਪਿੰਡ ਦਾ ਹੀ ਹੈ ਤੇ ਤੁਹਾਨੂੰ ਦੇਖ ਕੇ ਤਾਂ ਐਂ ਲੱਗਦਾ ਹੋਊਗਾ ਨਾ ਵੀ ਪਹਿਲਾਂ ਤੂੰ ਬੰਨ ਮੈਨੂੰ ਦੇਖ ਕੇ ਜੀ ਜੋ ਉੱਪਰ ਆਏ ਲੱਗਦੇ ਨੇ
लो जी करो चेक किवें दी लग रही है पग। मैं जिंदगी चाच तक कदे भी पग नहीं बन्नी सी, पहली बारी पग बन्नी। एक बारी बन्नी सी चाचे दे विआह ते छोटे चाचे ने बन्नी सी, ओह तां सानूं मत भी नहीं सी कि पग की चीज़ हुंदी आ। तां अज इत्थे आए हां ते बई ने सजाई आ दस्तार, तां चेक करके कमेंटां जरूर दस्सो कि किवें दी लग रही आ। ते बाकी इधर सारी संगत लगी हुई अपनी प्रैक्टिस कर रही है। हां आपे बन के दिखा देंगे। ना ना भाई तो बनाउणे आ बड़ा वाली करा, ठीक है पता लग जूगा बड़ा वाली। हां बड़ा वाली पग बोलन जोगा नहीं, मूंह लोक लग गया बला। ठीक है जी, मेन चीज उही करो ही चेक किवें लग रही है ते कमेंट करके जरूर दस्यो। खड़ जाए सी दोने एक थां इकट्ठे होने फिर सानूं दस्यो केड़ी घेंट लगदी है। लो जी करो चेक ते देख के सानूं दस्यो केड़ी पग ज़्यादा सोहनी लग रही है, पटियाला शाही जां बलां वाली, ते किहड़े नूं केड़ी जचदी है ये भी कमेंट करके जरूर दस्यो। बस यही है जी, तुसीं स्टार बननी सीखनी है तां बाई दा नंबर विच देवांगे, बाई दा नंबर असीं मैंशन करांगे तां जरूर बाई नाल कनैक्ट कर सकदे हो तुसीं। देखो जी जिम्मे दस रहे पिंडर आले संतां दी फोटो बनाई हुई इन्होंने, ते हुण इह तुहानूं दस्सणगे इह किवें बनदी आ। हां जी भाई ਬਾਈ ਜੀ ਜਿਹੜਾ ਨਾ ਇੱਥੇ ਜਿਨ੍ਹਾਂ ਨੇ ਇੱਥੇ ਆਪਣੇ ਪਿੰਡ ਗੁਰੂ ਘਰ ਚ ਕੈਂਪ ਲਾਇਆ ਹੋਇਆ ਸੀਗਾ ਦਸਤਾਰ ਸਿਖਾਓ, ਤੇ ਇਹਨਾਂ ਦਾ ਆਪਣਾ ਨੰਬਰ ਬੋਲ ਦਿਓ ਬਾਈ ਜੀ ਤੁਸੀਂ। 9728450। ਹਾਂਜੀ, ਅਤੇ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ ਕਿਤੇ ਵੀ ਤੁਸੀਂ ਆਪਣਾ ਕੈਂਪ ਲਵਾਉਣਾ, ਠੀਕ ਹੈ ਦਸਤਾਰ ਸੀ ਆਓ ਤਾਂ ਬਾਈ ਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਇਹ ਤਾਂ ਸੀਗੇ ਜੀ ਸਾਰੇ ਆਪਣੇ ਗੁਰੂ ਦੇ ਸਿੱਖ ਜਿਹੜੇ ਇਸ ਬਾਈ ਕੋਲ ਆਪਣੇ ਕੋਲ ਇੱਥੇ ਦਸਤਾਰ ਸੀ ਆਓ ਕੈਂਪ 'ਚ ਆਉਂਦੇ ਰਹੇ ਆ, ਅਤੇ ਤੁਸੀਂ ਵੀ ਕਿਸੇ ਨੇ ਬਾਈ ਦਾ ਨੰਬਰ ਆਪਾਂ ਮੈਂਸ਼ਨ ਕਰਤਾ ਪਹਿਲਾਂ, ਕਿਸੇ ਨੇ ਕੋਈ ਵਿਆਹ ਸ਼ਾਦੀ 'ਤੇ ਪੱਗ ਬਣਾਉਣੀ ਹੋਵੇ ਜਾਂ ਦਸਤਾਰ ਬੰਨਣੀ ਸਿੱਖਣੀ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ। ਧੰਨਵਾਦ ਸਾਰਿਆਂ ਦਾ, ਤੁਸੀਂ ਇੱਥੇ ਆਪਣੇ ਗੁਰੂ ਘਰ ਦੀ ਹੋਰ ਸ਼ਾਨ ਵਧਾਈ। ਦਸਤਾਰ ਸਜੀ ਸਜਾਈ ਅਸੀਂ ਘਰ ਨੂੰ ਜਾ ਰਹੇ ਹਾਂ, ਕੋਈ ਰਸਤੇ 'ਚ ਮਿਲਿਆ ਤਾਂ ਉਹਦਾ ਰਿਐਕਸ਼ਨ ਜ਼ਰੂਰ ਨੋਟ ਕਰਾਂਗੇ, ਅਤੇ ਫਿਲਹਾਲ ਅਸੀਂ ਬੰਨੀ ਹੋਈ ਆ, ਮੈਨੂੰ ਬਿਲਕੁਲ ਕੰਫਰਟੇਬਲ ਲੱਗ ਰਹੀ ਹੈ, ਕੋਈ ਇੱਦਾਂ ਦਾ ਨਹੀਂ ਲੱਗਿਆ ਹੈ ਨਾ ਕਿ ਸਿਰ ਦਰਦ ਜਾਂ ਕੁਛ। ਲਗਭਗ 1.5-1.5 ਘੰਟਾ ਹੋ ਗਿਆ ਬੰਨੀ ਨੂੰ, ਅਤੇ ਬਾਕੀ ਸੀਰ ਬਾਈ ਤਾਂ ਪਹਿਲਾਂ ਕਦੇ ਕਦੇ ਸਜਾ ਲੈਂਦਾ ਸੀ ਦਸਤਾਰ ਪਹਿਲੇ, ਅਤੇ ਅੱਜ ਬਾਈ ਕਿਵੇਂ ਲੱਗ ਰਿਹਾ? ਪੂਰਾ ਵਧੀਆ, ਚੰਗਾ ਮਹਿਸੂਸ ਹੋ ਰਿਹਾ ਹੈਗਾ ਗੁਰੂ ਦਾ ਸਿੱਖ ਬਣ ਕੇ, ਅਤੇ ਪੱਗ ਸੋਹਣੀ ਲੱਗਦੀ ਹੈ। ਖਰਾ ਗੁਰਸੇਵਕ ਸਿੰਘਾਂ ਦੀ ਮੈਨੂੰ ਐਂ ਲੱਗਦਾ ਉੱਪਰ ਹੀ ਭੈੜੀ ਲੱਗਦੀ ਹੈ, ਪਰ ਮੈਨੂੰ ਐਂ ਲੱਗਦਾ ਇਹ ਪੱਗ ਬਹੁਤ ਸੋਹਣੀ ਲੱਗਦੀ ਹੈ। ਨਹੀਂ ਮੈਂ ਇਹਦੇ ਵੱਲ ਦੇਖ ਦੇਖ ਕੇ ਇਹਨੂੰ ਕਹੀ ਜਾਂਦਾ ਤੇਰੇ ਸੋਹਣੀ ਲੱਗਦੀ ਹੈ, ਮੈਨੂੰ ਕਹੀ ਜਾਂਦਾ, ਕਿਉਂਕਿ ਜਦੋਂ ਆਪਾਂ ਬੰਨੀ ਨਹੀਂ ਹੁੰਦੀ ਨਾ ਆਪਾਂ ਨੂੰ ਉੱਪਰ ਐਂ ਲੱਗਦਾ ਹੈ, ਕਿਉਂਕਿ ਬਾਕੀਆਂ ਨੇ ਜਿਹਨਾਂ ਨੇ ਨਹੀਂ ਦੇਖਿਆ ਉਹਨਾਂ ਨੂੰ ਤਾਂ ਇਹ ਲੱਗਦਾ ਕਿ ਵੀ ਬਹੁਤ ਸੋਹਣੇ ਲੱਗ ਰਹੀ ਹੈ ਨਾ, ਤਾਂ ਜਦੋਂ ਪਹਿਲਾਂ ਆਪਾਂ ਸਜਾਈ ਨਹੀਂ ਸੀ ਕਦੇ ਤਾਂ ਇਸ ਤਰ੍ਹਾਂ ਲੱਗ ਰਿਹਾ ਮੈਨੂੰ ਉੱਪਰ ਉੱਪਰ ਐਂ ਲੱਗ ਰਿਹਾ, ਜਦੋਂ ਵੀ ਸ਼ੀਸ਼ੇ 'ਚ ਮੂੰਹ ਦੇਖਦਾ ਮੈਨੂੰ ਹੱਸੀ ਆ ਜਾਂਦੀ ਥੋੜ੍ਹੀ ਜੀ। ਬਾਕੀ ਰਾਹ ਜਾਂਦੇ ਜਾਂਦੇ ਪੁੱਛਾਂਗੇ ਕਿ ਕਹਿੰਦੇ ਆ ਉਹ ਕਮੈਂਟ ਕਿੰਨੇ ਕੁ ਸਾਡੇ ਪੱਕ 'ਚ ਹੁੰਦੇ ਕਿੰਨੇ ਕੁ ਬਾਈ, ਠੀਕ ਹੈ ਬਾਕੀ ਤੁਸੀਂ ਸੋਹਣੀ ਲੱਗਦੀ ਆ। ਮੈਂ ਤਾਂ ਅੱਜ ਤਾਂ ਪਹਿਲਾਂ ਗੱਲ ਕਰਕੇ ਸਾਨੂੰ ਉਪਰੀ ਜੀ ਲੱਗੀ ਜਾਂਦੀ ਆ। ਚਲੋ ਮੈਂ ਰਿਐਕਸ਼ਨ ਨੋਟ ਕਰ ਲਈਏ ਮਾੜਾ ਜਿਹਾ ਬਾਈ ਦਾ ਵੀ ਕੀ ਕਹਿੰਦਾ। ਹਾਂ ਵਿਤਾਰੀ ਕੀ ਹਾਲ ਆ ਬਾਈ? ਬਹੁਤ ਵਧੀਆ, ਕਿਵੇਂ ਲੱਗ ਰਹੀ ਹੈ ਦਸਤਾਰ? ਪਟਿਆਲਾ ਸ਼ਾਹੀ ਬਲਾਂ ਵਾਲੀ ਬਰਾਬਰ ਬਰਾਬਰ ਇਹ ਬੋਰਡ ਨਹੀਂ ਪਾਉਂਦਾ ਬਾਈ, ਸਿਆਣਾ ਬਾਈ ਆ, ਨਹੀਂ ਜਾਂਦਾ ਬਰਾਬਰ, ਬਹੁਤ ਸੋਹਣੀ ਆ ਬੰਦੇ, ਠੀਕ ਆ ਬਾਈ, ਮਿਹਰਬਾਨੀ ਭਰਾ। ਸਾਹਮਣੇ ਮਿਸਤਰੀ ਦੀ ਦੁਕਾਨ ਤੇ ਇਹਨਾਂ ਦੇ ਵੀ ਰਿਐਕਸ਼ਨ ਕਰਦੇ ਆ ਨੋਟ, ਤੇ ਕੀ ਕਹਿੰਦੇ ਆ ਦੇਖਿਓ। ਹਾਂਜੀ ਬਾਈ ਜੀ ਪਛਾਣ ਰਹੇ ਹੋ ਮੈਨੂੰ? ਦੇਖਿਆ ਦੇਖਿਆ ਲੱਗਦਾ ਨਾ। ਹਾਂ ਵੀ ਸੱਜਣਾ ਕਿਵੇਂ ਲੱਗ ਰਿਹਾ? ਉੱਪਰ ਆਇਆ ਇਹ ਇੱਕ ਆਈ ਇੱਧਰ ਲੋਕ ਆ ਫਿਰਦਾ ਹੈਗਾ ਬਾਈ ਜੀ। ਸਤਿ ਸ਼੍ਰੀ ਅਕਾਲ,
ਮੂੰਹ ਕਤਲ ਕੋਈ ਨਾ ਨਹੀਂ ਪਛਾਣ ਆਉਂਦੇ ਅਸੀਂ ਮੁੰਡੇ ਦੇਖੇ ਦੇਖੇ ਨਹੀਂ ਲੱਗਦੇ ਦੇਖੇ ਦੇਖੇ ਨਹੀਂ ਲੱਗਦੇ ਸੀ ਅੱਜ ਕਵਾਲ ਭੁੱਲ ਗਈ कर कोई टिप्पणी बयान तू आए दस कि दस्तारी आदि सोहनी लग रही है हाँ तेरी वोटा बद रही तुझे मैं हटाओ हो गए पग बन देनी ठीक है चल अगली बार यही बन लागे ठीक है भाई सहज उतरी है स्कूल बस तो वेखदे की रिएक्शन दिंदी है जाके सहज कौन है पुत मैं है पछाण आ मेरी है जय स्कूल देखो मैं पग बन रखी है देखो इन्हें तो पछाण ही नहीं पापा कहते इन्हें इधर मुँह कर लिया जी चलो पुत आना करे मैं दो मिनट तो घरों फुल तैयारियां गए जिहड़ा काम बंदा मनो करे ओह किन्ने चिर सिख जांदा लाडी बाई सानू देख के कंध टप के आ गया इधरों ते हुण लाडी दा रिएक्शन तां लाडी ने पहला असि कैद नहीं कर पाए कैमरे च किवें हैगा ओ रिएक्शन दोबारे नहीं बनदा पर ऊ इह तुहानू दस दूंगा वी किवें लग रिहा मैं जमा यार शब्द ही है नहीं शब्द नहीं मुक गए मुक धन्यवाद शब्द एंड करता आपा एंड करता तू शब्द ने सारे बाकी इह जी सिक्खी विरासत है ना इह भी इहदा तां कुछ कह ही नहीं सकदा हां सिक्खी दी शान उच्ची हुंदी आ ते उत्थे वी गुरु घर बोलया सी मैं के गुरु घर का भी माण हो माण उच्चा हो ना शान हुई तो मतलब सिक्खी नाल ही जुड़े हुए सिक्खी नाल जुड़ो वधिया सिंह सजो गुरु कुरबानियां देके आपां नूं इह पग दित्ती है हाँ जी महाराणा रणजीत सिंह होरी बांधे सीगे उन्होंने शहीदियां पा पा के फिर आपां नूं दस्तारां दित्तियां नहीं आए अंग्रेज आपां नूं इन्ने सौखे कितने बाकी इस ब्लॉग दे जरिए मैं थोड़ी जी किसी कोई बंदे कोले जानकारी है तो मैं चाहुंदा जे कोई किसे नूं भी पता भी यूक्रेन कमें जाया जांदा तो मेरे नाल बहुत सारे बंदे जुड़े हुए है ਜਿਹੜੇ ਕਿ ਯੂਕਰੇਨ ਜਾਣਾ ਚਾਹੁੰਦੇ ਤੇ ਉਹਨਾਂ ਦੀ ਮਦਦ ਕਰਨਾ ਚਾਹੁੰਦੇ ਆ ਤੇ ਕੋਈ ਵੀ ਵੀਰ ਇਸ ਚੈਨਲ ਨੂੰ ਦੇਖ ਰਿਹਾ ਉਹਨੂੰ ਜਾਣਕਾਰੀ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਨੂੰ ਦੱਸੇ ਵੀ ਯੂਕਰੇਨ ਕਿਵੇਂ ਜਾਇਆ ਜਾਂਦਾ ਤੇ ਅਸੀਂ ਉਹਨਾਂ ਦੀ ਮਦਦ ਲਈ ਮੇਰੇ ਨਾਲ ਬਹੁਤ ਬੰਦੇ ਜੁੜੇ ਹੋਏ ਆ ਉਹ ਜਾਣਾ ਚਾਹੁੰਦੇ ਆ ਹਾਂਜੀ ਹਾਂਜੀ ਤੇ ਇਹੀ ਮੈਸੇਜ ਨੂੰ ਅੱਗੇ ਤੋਂ ਅੱਗੇ ਪਹੁੰਚਾ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਤੇ ਇੰਨਾ ਕੁ ਸੀ ਸਾਡਾ ਅੱਜ ਦਾ ਇਹ ਬਲੌਗ ਲਾਡੀ ਕੋਈ ਗਲਤ ਨਹੀਂ ਰਹੀ ਓਕੇ ਜੀ ਠੀਕ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰ ਬਣ ਕੇ ਬੈਲ ਆਈਕਨ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਅਗਲੇ ਆਉਣ ਵਾਲੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤਾਂ ਹੁਣ ਮਿਲਦੇ ਹਾਂ ਅਗਲੇ ਬਲੌਗ 'ਚ ਸਤਿ ਸ਼੍ਰੀ ਅਕਾਲ ਜੀ ਘੰਟੀ ਵਾਲਾ ਬਟਨ ਦਬਾ ਦਿਓ ਮੈਂ ਕਿਸੇ ਨੂੰ ਖੜਕਦੀ ਰਹੀ ਹਾਂਜੀ ਸਤਿ ਸ਼੍ਰੀ ਅਕਾਲ ਜੀ